ਸਤਿ ਸ਼੍ਰੀ ਅਕਾਲ ਜੀ, ਨਿਊ ਹੋਮ ਦੇ ਐਪੀਸੋਡ 4 ਵਿੱਚ ਤੁਹਾਡਾ ਵੈਲਕਮ। ਅੰਕਲ ਜੀ, ਕੀ ਹਾਲ? ਅੰਕਲ ਜੀ, ਆਪਣੇ ਦੂਜੇ ਬੰਦੇ ਨਹੀਂ ਆਏ ਜੀ? ਕਦੋਂ ਆਉਣਗੇ? ਬਸ ਚੱਕ ਦਾਂਗੇ ਆਪਾਂ ਜਨੇਊ ਨਿਊ ਜੀ ਸਾਰੀ। ਲਓ ਜੀ, ਅੱਜ ਨਿਊ ਆਪਾਂ ਸਾਰੀ ਕੱਢ ਦੇਣੀ ਹੈ ਨਿਊ 'ਚੋਂ ਇੱਟਾਂ, ਅਤੇ ਇੱਧਰੋਂ ਆਹ ਤੂੜੀ ਤਾੜੀ ਚੱਕ ਕੇ ਇੱਥੋਂ ਤੂੜੀ ਵਾਲਾ ਵੀ ਢਾਹ ਦੇਣਾ। ਅੰਕਲ, ਨਿਊ ਇਹਦੀ ਦੂਰੀ ਹੈਗੀ? ਕੀ ਗੱਲਬਾਤ, ਇਹਦੀ ਚੌੜੀ ਜੀ ਕਿਉਂ ਇੰਨੀ ਇਹ? ਪੁਰਾਣੀ ਗੰਧ ਆ ਬਾਹਲੀ, ਹੈ ਨਾ? ਗਾਡਰ ਜੇ ਤਾਂ ਗਲ ਗਏ ਸਾਰੇ, ਹੈ ਨਾ? ਮਸ਼ੀਨ ਆਪਾਂ ਲਾ ਦੇਣੀ ਆ ਸਾਈਡ 'ਤੇ, ਅਤੇ ਆਹ ਦਰਵਾਜ਼ਾ ਵੀ ਢਾ ਦੇਣਾ, ਪੁਰਾਣਾ ਦਰਵਾਜ਼ਾ ਜੀ। ਇਹਦੀਆਂ ਨੀਵਾਂ ਬਹੁਤ ਡੂੰਘੀਆਂ, ਪਹਿਲਾਂ ਬਹੁਤ ਉੱਚਾ ਹੁੰਦਾ ਸੀ, ਉਹ ਨੀਵਾਂ ਹੋ ਗਿਆ ਇਹ। ਪਹਿਲਾਂ ਇਹ ਗੁਲਾਈਆਂ ਹੁੰਦੀਆਂ ਸੀ, ਜਦੋਂ ਦਰਵਾਜ਼ੇ ਬਣੇ ਹੁੰਦੇ ਸੀ ਨਾ, ਗਲਾਈ 'ਚ ਬਣਾਉਂਦੇ ਹੁੰਦੇ ਸੀਗੇ ਲੋਕ। ਅਤੇ ਇਹਦੀ ਛੱਤ ਵੀ ਬਸ ਗਈ ਖੜੀ ਆ ਹੁਣ। ਰੇੜੀ ਅੰਕਲ ਠੀਕ ਕਰਾਉਣੀ ਪਊਗੀ ਇਹ। ਹਾਂ, ਇੱਧਰ ਇੱਟਾਂ ਦੇ ਚੱਠੇ ਆਪਣੇ ਗੱਲਾਂ ਗੁੱਲ ਲੱਗੇ ਹੋਈ ਜਾਂਦੇ ਨੇ। ਆ ਜਾਣ ਦਿਓ ਜੀ ਸਾਰਿਆਂ ਨੂੰ, ਆਪਣੇ ਸਾਰੇ ਅੰਕਲਾਂ ਨੂੰ ਆ ਜਾਣ ਦਿਓ, ਤੁਹਾਨੂੰ ਸਾਰਿਆਂ ਨਾਲ ਮਿਲਾਉਣੇ ਅੱਜ ਫਿਰ, ਅਤੇ ਕਰਦੇ ਉਹਨਾਂ ਨਾਲ ਹਾਸਾ ਮਜ਼ਾਕ, ਗੱਲਾਂ ਬਾਤਾਂ। ਆਉਣ ਤੋਂ ਕੋਈ ਗੱਲ ਨਹੀਂ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਲਓ ਜੀ, ਆਪਣੇ ਸਾਰੇ ਆ ਗਏ ਜੀ। ਕਿਉਂ ਅੰਕਲ ਜੀ, ਅੱਜ 3 ਜਾਣੇ ਆ ਜੀ ਆਪਾਂ? ਨਾ ਜੀ, ਬੰਦੇ ਹਜੇ ਮੰਨ ਕੇ ਚੱਲੋ, ਕੁਛ ਆਉਣਾ ਪਰਿਵਾਰ ਨੇ, ਇੱਕ ਤਾਂ ਬੁੜੀਆਂ ਨੇ ਆਉਣਾ ਜੀ, ਰੋਟੀ ਲੈ ਕੇ ਆਉਣਗੇ। ਠੀਕ ਹੈ ਜੀ। ਅਤੇ ਕੁਛ ਬੰਦੇ ਦਵਾਈ ਬੂਟੀ ਲੈਣ ਗਏ, ਤਾਂ ਬੰਦੇ ਸਾਰੇ ਉਵੇਂ ਹੋਣਗੇ ਫਿਰ। ਠੀਕ ਹੈ ਜੀ, ਆਉਣਗੇ ਜ਼ਰੂਰ। ਇਹ ਜੀ ਗੱਲ ਵੀ ਕੇਰਾਂ ਆ ਕੇ ਜੀ ਇਹ ਕੰਮ ਸ਼ੁਰੂ ਕਰਤਾ ਬੰਦਿਆਂ ਨੇ, ਨਿਊ ਕੱਢੀ ਜਾਂਦੇ, ਨਿਊ ਬਹੁਤ ਡੂੰਘੀ ਹੈ ਜੀ। ਬਾਹਲੀ ਪਹਿਲਾਂ ਹੀ ਮੈਂ ਦੇਖ ਕੇ ਹਟਾਂ, ਬਾਹਲੀ ਡੂੰਘੀ ਨਿਊ ਹੈ ਜੀ, ਬਹੁਤ ਡੂੰਘੀ ਹੈ ਜੀ। ਪੁਰਾਣੀਆਂ ਨਿਊਆਂ ਦੀ ਕੰਮ ਸਿਰੇ ਹੀ ਸੀ, ਹੈ ਨਾ ਜੀ? ਹੋਰ ਕਿੰਨੇ ਫੁੱਟ ਥੱਲੇ ਜੀ ਇਹ? ਇਹ ਦੇਖੋ ਜੀ, ਹਜੇ ਤਾਂ 9 ਇੰਚ ਹੀ ਚੱਲੀ ਜਾਂਦੇ, ਤੂੰ ਕਹਾਂ 1.5 ਦੀ ਚੱਲੂਗੀ। 1.5 ਦੇ ਰਜੇ ਤੱਕ ਆਉਣਗੇ, 10-12, ਉਸ ਤੋਂ ਬਾਅਦ ਫਿਰ ਇਹ 2 ਦੀ ਚੱਲੂ ਜੀ। ਇੰਨੀ ਡੂੰਘੀ ਹੈ ਜੀ? ਹਾਂ, 2 ਤੋਂ ਫਿਰ ਇਹ 2.5 ਦੀ ਚੱਲੂ ਜੀ, 2.5 ਤੋਂ ਫਿਰ 3 ਦੀ ਚੱਲੂ ਜੀ। ਵੱਡਾ ਹੀ ਆ ਕੰਮ, ਹੈ ਨਾ ਜੀ? ਕੰਮ ਅਜਿਹਾ ਹੁੰਦਾ। ਫਿਰ ਤਾਂ ਅੰਕਲ ਜੀ ਤੁਸੀਂ ਸਾਨੂੰ ਮਹੀਨਾ ਦਰਸ਼ਨ ਦਿਓਗੇ ਜੀ? ਹਜੇ ਵੇਖੋ ਜੀ, ਇਕੱਲੀ ਇਕੱਲੀ ਇੱਟ ਨੂੰ ਇਕੱਲੇ ਇਕੱਲੇ ਡਲੇ ਨੂੰ ਹੱਥ ਲੱਗਦਾ ਜੀ। ਹਾਂ ਜੀ, ਐਂ ਤਾਂ ਹੈ ਨਹੀਂ ਆਪਾਂ ਕੋਈ ਸ਼ਕਤੀ, ਇਹਨੂੰ ਸਾਰੇ ਨੂੰ ਸਾਫ਼ ਕਰਨਾ, ਦੁਬਾਰੇ ਇੱਟ ਤੋਂ ਕੰਮ ਲੈਣਾ ਜੀ। ਇਹਦੇ ਵਿੱਚ ਕਈ ਸਾਂਟੀਆਂ ਪੈਂਦੀਆਂ, ਟਾਇਲ ਅੱਡ ਕੱਢਣੀ ਪੈਂਦੀ ਹੈ, ਜਿਹੜਾ ਰੋੜੀ ਵਾਲਾ ਮਲਬਾ ਉਹ ਅੱਡ ਕੱਢਣਾ ਪੈਂਦਾ, ਅਤੇ ਇੱਟ ਸਾਫ਼ ਕਰਨੀ ਪੈਂਦੀ ਜੀ ਚੰਗੀ ਤਰ੍ਹਾਂ। ਸਾਫ਼ ਕਰਕੇ ਫਿਰ ਉੱਧਰ ਲੱਗ ਗਈ, ਐਂ ਕਰਕੇ ਟਾਈਮ ਤਾਂ ਮੱਲੋ ਮੱਲੀ ਲੱਗ ਗਿਆ। ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਜੀ, ਤੁਹਾਡਾ ਤਾਂ ਇਕੱਲਾ ਪਾਣੀ ਹੈ। ਹਾਂਜੀ, ਸਾਨੂੰ ਕੋਈ ਪਰੇਸ਼ਾਨੀ, ਤੁਹਾਨੂੰ ਕੋਈ ਪਰੇਸ਼ਾਨੀ, ਜਾਂ ਤੁਹਾਡੀ ਨਿਗਾਹ ਗੀ। ਹਾਂਜੀ, ਤੇ ਕੰਮ ਤਾਂ ਮਜ਼ਦੂਰਾਂ ਨੇ ਆਪਦੇ ਟਾਈਮ 'ਤੇ ਆ ਕੇ ਕਰੀ ਜਾਣ। ਹਾਂਜੀ, ਲਓ ਜੀ, ਕੰਮ ਆਪਣਾ ਚੱਲ ਰਿਹਾ ਪੂਰਾ ਘੈਂਟ, ਅਤੇ ਪਰੇਸ਼ਾਨ ਅੰਕਲ ਆਪਾਂ ਨੂੰ ਕਰਦੇ ਨਹੀਂ ਹੈਗੇ, ਅਤੇ ਆਪਾਂ ਹੋਰ ਐਪੀਸੋਡ ਬਣਾਵਾਂਗੇ ਜੀ ਇਸ ਤੋਂ ਬਾਅਦ, ਅਤੇ ਮਿਲਦੇ ਜੀ ਫਿਰ ਆਪਾਂ ਅਗਲੇ ਐਪੀਸੋਡ ਦੇ ਵਿੱਚ। ਦੇਖੋ, ਕਰੋ ਜੀ ਸਬਸਕ੍ਰਾਈਬ।